ਸਾਡੇ ਕੋਲੇ ਵਰਕਸ਼ਾਪ 'ਚ ਇੱਕ ਬਲੈਕ ਕਲਰ ਦੀ ਸਕੋਰਪੀਓ ਹੈ ਜਿਹਦੇ ਕਿ ਬੰਪਰ ਦੇ ਰੇਅਰ ਰਾਈਟ ਕਾਰਨਰ 'ਤੇ ਇੱਕ ਸਕ੍ਰੈਚ ਸੀਗਾ ਅਤੇ ਜਿਹਦੇ ਰੇਅਰ ਲੈਫਟ ਡੋਰ 'ਤੇ ਇੱਕ ਛੋਟਾ ਜਿਹਾ ਡੈਂਟ ਸੀ। ਓਨਰਸ ਆਪਣੀ ਕਾਰ ਨੂੰ ਲੈ ਕੇ ਇੰਨੇ ਪੋਜ਼ੈਸਿਵ ਸੀ ਕਿ ਆ ਛੋਟੇ ਛੋਟੇ ਡੈਮੇਜਸ ਵੀ ਉਹਨਾਂ ਨੂੰ ਆਪਣੀ ਕਾਰ 'ਤੇ ਬਰਦਾਸ਼ਤ ਨਹੀਂ ਹੋ ਰਹੇ ਸੀ। ਸੋ ਸਾਡੀ ਡਿਊਟੀ ਸੀਗੀ ਕਿ ਅਸੀਂ ਇਹਨਾਂ ਡੈਮੇਜਸ ਨੂੰ ਰਿਵਰਸ ਕਰੀਏ ਅਤੇ ਕਾਰ ਨੂੰ ਬਿਲਕੁਲ ਨਵੀਂ ਲੁੱਕ ਦੁਬਾਰਾ ਤੋਂ ਦਈਏ। ਸੋ ਕਾਰ 'ਤੇ ਰਿਪੇਅਰਸ ਪਰਫੋਰਮ ਕੀਤੀਆਂ ਗਈਆਂ, ਪੇਂਟ ਜੋਬ ਪਰਫੋਰਮ ਕੀਤੀ ਗਈ, ਬਹੁਤ ਅੱਛੀ ਇੱਕ ਸੈਟਿਸਫੈਕਟਰੀ ਪੇਂਟ ਜੋਬ ਹੋਈ। ਉਸ ਤੋਂ ਬਾਅਦ ਸਾਨੂੰ ਕਿਹਾ ਗਿਆ ਕਿ ਕਾਰ ਦੇ ਉੱਤੇ ਸਿਰਾਮਿਕ ਕੋਟਿੰਗ ਦੀ ਐਪਲੀਕੇਸ਼ਨ ਕਰਨੀ ਹੈ। ਸੋ ਅਸੀਂ ਕਾਰ ਨੂੰ ਸਿਰਾਮਿਕ ਕੋਟਿੰਗ ਦੀ ਐਪਲੀਕੇਸ਼ਨ ਕਰਕੇ ਕੋਟਿੰਗ ਲਾਈ, ਰਿਜ਼ਲਟ ਬਹੁਤ ਅਮੇਜ਼ਿੰਗ ਆਇਆ। ਅਤੇ ਜੇ ਤੁਸੀਂ ਆਪਣੀ ਕਾਰ 'ਤੇ ਕੋਈ ਵੀ ਬੋਡੀ ਸ਼ੌਪ ਸਰਵਿਸਿਜ਼ ਜਾਂ ਕੋਈ ਵੀ ਤੁਸੀਂ ਕਾਰ ਕੇਅਰ ਸਰਵਿਸਿਜ਼ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਸਾਡੇ ਨੰਬਰ 'ਤੇ। ਥੈਂਕ ਯੂ ਸੋ ਮਚ।